ਵਿਸਾਖੀ ਉਹ ਸਮਾਂ ਹੈ ਜਦੋਂ ਕਿਸਾਨ ਸਿਰਫ ਖੁਸ਼ੀਆਂ ਨਹੀਂ, ਆਪਣੀ ਮਿਹਨਤ ਦੀ ਜਿੱਤ ਵੀ ਮਨਾਉਂਦਾ ਹੈ। ਜਦੋਂ ਕਿਸਾਨ ਖੁਸ਼ ਹੁੰਦਾ ਹੈ, ਉਹ ਸਿਰਫ ਫਸਲ ਨਹੀਂ ਵੇਖਦਾ, ਉਹ ਉਹਨਾਂ ਮਹੀਨਿਆਂ ਦੀ ਮਿਹਨਤ ਵੇਖਦਾ ਹੈ ਜਦੋਂ ਉਹਨੇ ਬੀਜ ਮਿੱਟੀ ਵਿੱਚ ਬੀਜਿਆ ਸੀ। ਉਹ ਜਾਣਦਾ ਹੈ ਜਿਸ ਸਮੇਂ ਤੇ ਬੀਜ ਨਾ ਬੀਜੇ ਜਾਣ ਅਤੇ ਸਹੀ ਤਰੀਕੇ ਨਾਲ ਸੰਭਾਲ ਨਾ ਹੋਵੇ ਤਾਂ ਫਸਲ ਨਹੀਂ ਉੱਗਦੀ। ਹੁਣ ਇੱਕ ਸਵਾਲ, ਅਸੀਂ ਆਪਣੀ ਜ਼ਿੰਦਗੀ ਵਿੱਚ ਕੀ ਕਰ ਰਹੇ ਹਾਂ? ਪੈਸਾ ਕਮਾ ਰਹੇ ਹਾਂ, ਪਰ ਕੀ ਪੈਸੇ ਨੂੰ ਵਧਾ ਵੀ ਰਹੇ ਹਾਂ? ਸੇਵਿੰਗ ਕਰ ਰਹੇ ਹਾਂ ਪਰ ਬਿਨਾਂ ਕਿਸੇ ਪਲਾਨਿੰਗ ਦੇ, ਤੇ ਫਿਰ ਹੈਰਾਨ ਹੁੰਦੇ ਹਾਂ ਕਿ ਵੈਲਥ ਕਿਉਂ ਨਹੀਂ ਕ੍ਰੀਏਟ ਹੋ ਰਹੀ। RRSP, TFSA, RESP, FHSA ਇਹ ਸਿਰਫ ਅਕਾਊਂਟਸ ਨਹੀਂ, ਇਹ ਤੁਹਾਡੇ ਫਾਈਨੈਂਸ਼ੀਅਲ ਬੀਜ ਨੇ। ਪਰ ਯਾਦ ਰੱਖੋ, ਸਿਰਫ ਬੀਜ ਬੀਜਣਾ ਹੀ ਕਾਫੀ ਨਹੀਂ ਹੁੰਦਾ। ਕਿਸਾਨ ਰੋਜ਼ ਦੇਖਭਾਲ ਕਰਦਾ ਹੈ, ਪਾਣੀ ਦਿੰਦਾ ਹੈ, ਸਮੇਂ-ਸਮੇਂ ਤੇ ਧਿਆਨ ਰੱਖਦਾ ਹੈ। ਉਹੀ ਫਰਕ ਪੈਂਦਾ ਹੈ ਫਸਲ ਦੇ ਵਿੱਚ ਅਤੇ ਉਹੀ ਫਰਕ ਪੈਂਦਾ ਹੈ ਵੈਲਥ ਦੇ ਵਿੱਚ। ਹੁਣ ਤੁਸੀਂ ਦੱਸੋ, ਤੁਸੀਂ ਸਿਰਫ ਬੀਜ ਬੀਜੇ ਨੇ ਜਾਂ ਸੱਚ ਵਿੱਚ ਉਹਨਾਂ ਨੂੰ ਗਰੋ ਵੀ ਕਰ ਰਹੇ ਹੋ? ਜੇ ਤੁਸੀਂ ਕਲੈਰਿਟੀ ਚਾਹੁੰਦੇ ਹੋ ਕਿ ਤੁਹਾਡਾ ਪੈਸਾ ਸੱਚ ਵਿੱਚ ਤੁਹਾਡੇ ਲਈ ਕੰਮ ਕਰ ਰਿਹਾ ਹੈ ਜਾਂ ਨਹੀਂ, ਮੈਨੂੰ DM ਕਰੋ। ਆਓ ਅਸੀਂ ਰਲ ਕੇ ਤੁਹਾਡੇ ਲਈ ਇੱਕ ਕਲੀਅਰ ਪਲਾਨ ਬਣਾਈਏ। ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।